दोस्तों संग्राम टीवी के रोजाना प्रोग्राम अज की गल स्वागत है। कल कनेडा तो कुछ थोड़ी जी ठंडिया खबर आई ने जिथे ओंटारियो की सिख गुरद्वारा कौंसल ने उस दिन मंदिर के सामने हुई लड़ाई दे निंदा की है तो अपने सारे भाईचारे उन्होंने एकजुट हो के भाईचारा बरकरार रखने की समुचे हिंदू सिखा एकता बना के रखने की शांति अमन की अपील भी की है। असी उतों की जी ओंटारियो सिख्स एंड गुरद्वारा कौंसल है उसका इस बयान का स्वागत करते हैं तो उन्होंने प्रशंसा करते हैं। दूजे बन्ने जिस मंदिर के बाहर एक घटना हुई सी उस मंदिर की जी कमेटी है जिहड़ा हिंदू सभा मंदिर है उसने अपने एक मैंबर जिहड़ा पुजारी सी उत्थे रजिंदर प्रसाद उस दी बिना आग्या तो जिहड़े प्रोटेस्टर उत्थे खड़े सीगे उन्हां दी पुश्त पनाही कर लई उन्हां च विवाद पूर्ण भूमिका निभाउण लई उस नूं तुरंत प्रभाव तो सस्पेंड कर दिता है ताँ कि वह अजिहा बंदा ना कर सके। तो अगे वास्ते उन्होंने अपने मंदिर की जिहड़ी वरतों है वह किसी भी रैली जां प्रोटेस्ट लई करन तों मना कर दिता है। ये भी एक वधिया गल है। तीजे बन्ने जिहड़े वैनकूवर का एरिया है उत्थों दीआं जिहड़ीआं संस्थावां ने सिख संस्थावां उन्होंने भी जिहड़ा है इस दी निंदा करी है तो उन्होंने कहा है भी सानू जिहड़े साडे भाईचारे नूं बदनाम करदे लोग है खालिस्तान दे नां ते उन्हां दे नाल डट के उन्हां दा मुकाबला करना पऊगा तो सानू जिहड़ी अमन शांति है उहनूं बहाल रखण दी सानू बहुत लोड़ है। तो जिहड़े इह साडे पवित्र स्थान ने पवित्र ही रहने चाहीदे आ इहनां नूं इस तरह का अखाड़ा नहीं बन देना चाहीदा। सो ये कुछ चंगीआं गल्लां ने। वैसे भी कुछ दोस्तां नाल उत्थे बैठिया गलबात हुंदी है वह कोई सोचते हैं भी कोई अमन मार्च जां अमन वर्गी कोई चीज़ कोई किसी तरह का एक्शन उत्थे कीता जावे ता कि जिहड़े अपने बहुत लंबे समय तो कट्ठे रहिंदे लोग ने उत्थे दी तां खूबसूरती ये है कि उत्थे तां भारतीय पंजाबी ते पाकिस्तानी पंजाबी जां दूजे भी कट्ठे एक थां ते रहिंदे है ते अपना अपना एक दूजे की संगत नूं माणदे है। ते तीसरा जिहड़ा लोकां दे विच इक खदशा जरूर है भी जिहड़े इह माल्टन साहब के गुरद्वारा साहब के अगे भी कुछ काफ़ी हिंदुओं के नाँ के उत्ते एक जुलूस कढ़िया गया ओह ते आह जिहड़ा खालिस्तानी वाला है इहदे पिछे जिहड़ियां जिहड़ियां थोड़ा जिहड़ियां तत्तियां हिंदू जथेबंदियां ने उहनां दा रोल है ते उहनां दे पिछे किसे ना किसे रूप च भारतीय एजेंसियां दा रोल भी खालिस्तानियां दे पिछे भी ते उहनां दे पिछे भी उहदे ते लोग शक करदे है ते भारत नूं जिहड़ा इस जिहड़े शक इहदे ते हो रहे है उहदे लोकां दे विच उहदे कुछ खास ठोस कारण ने जिन्हां करके इह हुंदे है। सो असीं भी लोकां नूं अपील करदे हां कि अजिहे चाहे भारतीय एजेंसियां होण चाहे उत्थों दीआं कनेडा दीआं होण चाहे कुछ वैसे जिहड़े इस तरह के गर्म ख्याली हिंदू जां सिख होण उहनां सारिआं दा नूं लोकां चों कटना चाहीदा ते आपसी भाईचारा सांझ बना के रखनी चाहीदी है। अगली गल दोस्तों ये है भी आ जिहड़ियां वड्डियां वड्डियां कंपनियां ने मैटा जिहड़ी कंपनी है उस कंपनी ने साउथ कोरिया दे विच लोकां दा जिहड़ा डाटा है बड़ा सेंसिटिव डाटा वो एडवरटाइज करन लई कंपनियां नूं देता ते साउथ कोरिया दी जिहड़ी सरकार है उसने मैटा दे उत्ते 15 मिलियन डॉलर का जुर्माना लाया है। तो अगला दोस्तों ये है गल भी मध्य प्रदेश दे विच सिद्धी दे विच जिले च एक लेडी जिहड़ी अपने बच्चा होण दीआं पेन शुरू होईआं उहनां दे घर वालिआं ने एम्बूलेंस नूं सरकारी एम्बूलेंस नूं फोन कीता ते घंटा भर डीकदे रहे भी एम्बूलेंस आऊगी तो फिर असीं हस्पताल जावांगे तो डिलीवरी हो जूगी। अफसोस कि कोई एम्बूलेंस आई नहीं घंटा डीकण तो बाद वो जिहड़ी हथ रेड़ा हुंदी है एक हथ रेड़ी दे उत्ते ही लद के उन्हूं लै चलिया रस्ते दे विच उहने एक बच्चे नूं जन्म दिता तो वह बच्चे की उत्थे जन्मसार मौत हो गई।
तो असीं दावे देश दे बहुत बड़े बड़े करते हैं भी असीं विश्व गुरु बन रहे हैं, पर एक जिहड़ियां मुढ़लियां सरधावां ने उहदा प्रचार भी करते हैं भी असीं इन्नी एंबूलेंस खरीद लिया ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਜੇ ਉਹ ਐਂਬੂਲੈਂਸਾਂ ਉੱਥੇ ਖੜੀਆਂ ਨੇ ਲੋਕਾਂ ਨੂੰ ਲੈ ਕੇ ਨਹੀਂ ਆਉਂਦੀਆਂ ਤਾਂ ਫਿਰ ਉਹਦਾ ਫਾਇਦਾ ਕੀ ਹੈ। ਸੋ ਇਹ ਬੜਾ ਮਾੜਾ ਤੰਤਰ ਹੈਗਾ, ਮੱਧ ਪ੍ਰਦੇਸ਼ ਦੀ ਸਰਕਾਰ ਨੂੰ ਇਹਦੀ ਜਵਾਬਦੇਹੀ ਦੇਣੀ ਚਾਹੀਦੀ ਹੈ। ਲਾਸਟ ਗੱਲ ਦੋਸਤੋ, ਵੈਸੇ ਤਾਂ ਕੱਲ੍ਹ ਦੋ ਫੈਸਲੇ ਆਏ ਆ ਯੂਪੀ ਦੇ ਮਦਰਾਸਾ ਬਾਰੇ ਵੀ, ਉਹਦੇ ਬਾਰੇ ਨਹੀਂ ਅੱਜ ਗੱਲ ਕਰਾਂਗੇ, ਦੂਜੇ ਬਾਰੇ ਗੱਲ ਕਰਾਂਗੇ। ਮਾਨਯੋਗ ਸੁਪਰੀਮ ਕੋਰਟ ਦੇ 9 ਮੈਂਬਰੀ ਬੈਂਚ ਨੇ, 9 ਮੈਂਬਰਾਂ ਦੇ ਜੱਜਾਂ ਦੇ ਬੈਂਚ ਨੇ ਕੱਲ੍ਹ 8-1 ਦੇ ਫੈਸਲੇ ਦੇ ਨਾਲ ਇੱਕ ਫੈਸਲਾ ਸੁਣਾਇਆ ਵੀ ਜਿਹੜੀ ਕੋਈ ਵੀ ਪ੍ਰਾਈਵੇਟ ਜਾਇਦਾਦ ਹੈ ਜਿਹੜੀ ਉਹ ਕਮਿਊਨਿਟੀ ਦਾ ਐਸੈਟ ਨਹੀਂ ਮੰਨੀ ਜਾ ਸਕਦੀ, ਉਹਦਾ ਸੋਰਸ ਨਹੀਂ ਮੰਨੀ ਜਾ ਸਕਦੀ। ਇਹਦਾ ਜਿਹੜਾ ਸੰਦਰਭ ਹੈ ਉਹ ਇਸ ਗੱਲ ਨਾਲ ਹੈ ਵੀ ਜਦੋਂ 1970 ਦੇ ਵਿੱਚ ਦੇਸ਼ ਦੇ ਵਿੱਚ ਕੌਮੀਕਰਨ ਦਾ ਇੱਕ ਹਵਾ ਚੱਲਦੀ ਸੀ ਵੀ ਬਹੁਤ ਸਾਰੀਆਂ ਬੈਂਕਾਂ ਉਹਨਾਂ ਦਾ ਕੌਮੀਕਰਨ ਕੀਤਾ ਗਿਆ, ਰਾਜਿਆਂ ਦੇ ਪ੍ਰੀਵੀ ਪਰਸ ਖਤਮ ਕੀਤੇ ਗਏ, ਜਿਹੜੀਆਂ ਇਸ ਤਰ੍ਹਾਂ ਦੀਆਂ ਲੋਕਾਂ ਨੂੰ ਮੌਜਾਂ ਲਗਾਈਆਂ ਹੋਈਆਂ ਸੀਗੀਆਂ ਉਹਨਾਂ ਮੌਜਾਂ ਦੇ ਵਿੱਚ ਕੁਛ ਥੋੜ੍ਹੀ ਬਹੁਤੀ ਕਟੌਤੀ ਲੱਗੀ। ਸਾਰੇ ਦੇਸ਼ ਦੇ ਵਿੱਚ ਇੱਕ ਹਵਾ ਸੀਗੀ ਵੀ ਇਹ ਜਿਹੜੇ ਲੋਕਾਂ ਨੇ ਪੈਸੇ ਬਣਾਏ ਹੋਏ ਆ, ਜਾਇਦਾਦਾਂ ਬਣਾਈਆਂ ਹੋਈਆਂ ਨੇ, ਇਹ ਆਮ ਜਨਤਾ ਦੇ ਪੈਸੇ ਨਾਲ ਲੁੱਟ ਕੇ ਬਣਾਈਆਂ ਹੋਈਆਂ ਨੇ, ਇਹਦੇ 'ਤੇ ਲੋਕਾਂ ਦਾ ਅਧਿਕਾਰ ਹੈਗਾ। ਇਹ ਇੱਕ ਗੱਲ ਸੀਗੀ ਉਸ ਟਾਈਮ। ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇੱਕ ਜੱਜ ਸੀਗੇ, ਜਸਟਿਸ VR ਕ੍ਰਿਸ਼ਨ ਆਇਰ, ਉਹਨਾਂ ਦੇ ਅਸੂਲ ਨੂੰ ਜਸਟਿਸ ਕ੍ਰਿਸ਼ਨ ਆਇਰ ਡਾਕਟਰਾਈਨ ਕਹਿੰਦੇ ਹੈ, ਉਸੇ ਨੂੰ ਅਪਣਾ ਕੇ ਅੱਗੋਂ ਜਸਟਿਸ ਚਨੱਪਾ ਰੈਡੀ ਨੇ ਵੀ ਉਸੇ ਕਿਸਮ ਦੇ ਫੈਸਲੇ ਸੁਣਾਏ ਸੀ। ਇਹਨੂੰ ਚਨੱਪਾ ਰੈਡੀ ਡਾਕਟਰਾਈਨ ਜਾਂ ਅਸੂਲ ਜਾਂ ਸਿਧਾਂਤ ਵੀ ਕਿਹਾ ਜਾਂਦਾ ਹੈਗਾ। ਅਤੇ ਉਹਨਾਂ ਨੇ ਉਦੋਂ ਇਹ ਫੈਸਲੇ ਦਿੱਤੇ ਸੀਗੇ। ਅਤੇ ਉਦੋਂ ਬਾਅਦ 91 ਤੋਂ ਬਾਅਦ ਜਿਹੜੀਆਂ ਨੀਤੀਆਂ ਬਦਲ ਗਈਆਂ, ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ, ਗਲੋਬਲਾਈਜੇਸ਼ਨ ਆ ਗਈ, ਅਤੇ ਹੁਣ ਜਿਹੜੀ ਰਾਈਟ ਟੂ ਜਿਹੜੀ ਜਾਇਦਾਦ ਦਾ ਅਧਿਕਾਰ ਹੈ, ਨਿੱਜੀ ਜਾਇਦਾਦ ਦਾ ਅਧਿਕਾਰ, ਉਹ ਤਾਂ ਸੰਵਿਧਾਨ ਦੇ ਕੰਸਟੀਟਿਊਸ਼ਨ 'ਚ ਹੀ ਹੈ। ਪਰ ਕੁਝ ਥਾਵਾਂ ਦੇ ਉੱਤੇ ਕੁਛ ਅਜਿਹੀ ਗੱਲ ਹੈ ਵੀ ਜੇ ਲੱਗਦਾ ਹੈ ਲੋਕਾਂ ਨੂੰ ਵੀ ਇਹ ਜਾਇਦਾਦ ਜਿਹੜੀ ਹੈ ਇਹ ਲੋਕਾਂ ਦੇ ਕੰਮ ਆ ਸਕਦੀ ਹੈ, ਤਾਂ ਉਸ ਪ੍ਰਾਈਵੇਟ ਦੇ ਅਧਿਕਾਰ ਨੂੰ ਉਹ ਇਸ ਜੱਜਮੈਂਟ ਦੇ ਅਧੀਨ ਡਿਲਿਊਟ ਹੋ ਸਕਦਾ ਸੀਗਾ, ਨਰਮ ਹੋ ਸਕਦਾ ਸੀਗਾ। ਕੱਲ੍ਹ ਜੱਜਾਂ ਨੇ ਇਹ ਫੈਸਲਾ ਸੁਣਾਇਆ ਅਤੇ ਜਿਹੜੀਆਂ ਦਲੀਲਾਂ ਦਿੱਤੀਆਂ ਮਾਨਯੋਗ ਚੀਫ ਜਸਟਿਸ ਸਾਹਿਬ ਨੇ ਉਹ ਬੜੀਆਂ ਨਿਕੰਮੀਆਂ ਲੱਗੀਆਂ ਸਾਨੂੰ, ਚੰਗੀਆਂ ਨਹੀਂ ਲੱਗੀਆਂ। ਵੀ ਮੰਨ ਲਓ ਮੈਂ ਇੱਕ ਕਾਰ ਖਰੀਦੀ ਹੈ, ਕੀ ਇਹਦੇ 'ਤੇ ਪਬਲਿਕ ਦਾ ਅਧਿਕਾਰ ਹੈ? ਮੈਂ ਇੱਕ ਪਲਾਟ ਖਰੀਦ ਕੇ ਮਕਾਨ ਪਾ ਲਿਆ, ਕੀ ਇਹਦੇ 'ਤੇ ਪਬਲਿਕ ਦਾ ਅਧਿਕਾਰ ਹੈ? ਇਹ ਬੜੀਆਂ ਹੀ ਹੋਰ ਤਰ੍ਹਾਂ ਦੀਆਂ ਗੱਲਾਂ ਨੇ। ਉਹ ਹੈ ਵੀ ਜਿਨ੍ਹਾਂ ਨੇ ਮਤਲਬ ਲੋਕਾਂ ਦੇ ਪੈਸੇ ਹੜੱਪ ਕੇ ਜਾਇਦਾਦਾਂ ਬਣਾਈਆਂ ਹੋਈਆਂ ਨੇ ਜਾਂ ਲੋਕਾਂ ਦੀ ਲੁੱਟ ਖਸੁੱਟ ਦੇ ਨਾਲ ਬਣਾਇਆ ਹੋਇਆ, ਉਹਨੂੰ ਪਬਲਿਕ ਦੇ ਪਰਪਜ ਲਈ ਵਰਤਿਆ ਜਾ ਸਕਦਾ ਹੈ, ਉੱਧਰ ਨੂੰ ਗੱਲ ਸੀਗੀ। ਖੈਰ ਉਹਨੇ ਇਹ ਫੈਸਲਾ ਤਾਂ ਜਿਹੜਾ ਦੇਤਾ। ਨਾਲ ਦੂਜੀ ਮਾੜੀ ਗੱਲ ਇਹ ਕੀਤੀ ਵੀ ਜਿਹੜਾ ਫੈਸਲਾ DY ਚੰਦਰਚੂੜ ਮਾਨਯੋਗ ਮੁੱਖ ਜੱਜ ਸਾਹਿਬ ਨੇ ਲਿਖਿਆ 8 ਜੱਜਾਂ ਦੇ ਬਿਹਾਫ 'ਤੇ, ਉਹਦੇ ਵਿੱਚ ਜਿਹੜੇ ਜਸਟਿਸ ਕ੍ਰਿਸ਼ਨ ਆਇਰ ਹੈ ਉਹਨਾਂ ਦੇ ਬਾਰੇ 'ਚ ਇਹ ਲਿਖਦਾ ਵੀ ਉਹਨੇ ਸਾਡੇ ਦੇਸ਼ ਦੇ ਲਈ ਬਹੁਤ ਵੱਡੀ ਡਿਸਸਰਵਿਸ ਕੀਤੀ ਹੈ, ਜਾਣੀ ਸੇਵਾ ਦੀ ਬਜਾਏ ਉਲਟਾ ਸ਼ਬਦ ਕਰ ਦਿਓ ਵੀ ਉਹਨੇ ਦੇਸ਼ ਨੂੰ ਬੜਾ ਮਤਲਬ ਨੁਕਸਾਨ ਪਹੁੰਚਾਇਆ ਹੈਗਾ। ਦੋ ਜੱਜਾਂ ਨੇ, ਜਸਟਿਸ VV ਨਾਗਰਤਨਾ, ਜਿਨ੍ਹਾਂ ਨੇ ਵੈਸੇ ਤਾਂ ਜੱਜਮੈਂਟ ਨਾਲ ਸਹਿਮਤੀ ਪ੍ਰਗਟ ਕੀਤੀ ਹੈ ਪਰ ਇਸ ਗੱਲ ਦੇ ਉੱਤੇ ਸਖ਼ਤ ਇਤਰਾਜ਼ ਕਰਿਆ। ਉਹਨਾਂ ਨੇ ਕਿਹਾ ਵੀ ਜਿਹੜੇ ਫੈਸਲੇ ਹੁੰਦੇ ਆ ਉਹ ਇੱਕ ਖਾਸ ਸੰਦਰਭ ਦੇ ਵਿੱਚ ਹੁੰਦੇ ਆ ਅਤੇ ਉਹ ਸੰਦਰਭ ਨੂੰ ਤੋੜ ਕੇ ਇਸ ਨੂੰ ਇਸ ਤਰ੍ਹਾਂ ਡਿਸਸਰਵਿਸ ਕਹਿਣਾ ਇਹ ਬਿਲਕੁਲ ਗਲਤ ਹੈ। ਸਾਨੂੰ ਜਿਹੜੇ ਪਿਛਲੇ ਜੱਜ ਨੇ ਉਹਨਾਂ ਦੇ ਫੈਸਲਿਆਂ ਦੇ ਉੱਤੇ ਇਸ ਤਰ੍ਹਾਂ ਦੇ ਕਿੰਤੂ ਕਰਨ ਦਾ ਕੋਈ ਅਧਿਕਾਰ ਨਹੀਂ, ਇਹ ਗਲਤ ਹੈ। ਉਹਨੇ ਸਖ਼ਤ ਇਤਰਾਜ਼ ਇਸ 'ਤੇ ਕੀਤਾ, ਆਪਣੀ ਟਿੱਪਣੀ ਵੀ ਕਰੀ ਹੈ। ਦੂਸਰੇ ਜੱਜ ਜਿਹੜੇ ਸੁਧਾਂਸ਼ੂ ਧੂਲੀਆ ਜੀ ਹੈ, ਉਹਨਾਂ ਨੇ ਵੱਖਰੀ ਸਾਰੀ ਜੱਜਮੈਂਟ ਦੇ ਨਾਲ ਹੀ ਉਹਨਾਂ ਦੀ ਅਸਹਿਮਤੀ ਹੈ ਅਤੇ ਉਹਨਾਂ ਨੇ ਇੱਕ ਵੱਖਰੀ ਜੱਜਮੈਂਟ ਲਿਖੀ ਹੈ ਅਤੇ ਇਸ ਨੁਕਤੇ ਦੇ ਉੱਤੇ ਉਹਨਾਂ ਨੇ ਵੀ ਕਿਹਾ ਵੀ ਜਿਹੜਾ ਇਹ ਬਹੁਤ ਜ਼ਿਆਦਾ ਸਖ਼ਤ ਲਫ਼ਜ਼ ਨੇ, ਬਿਲਕੁਲ ਨਹੀਂ ਸੀ ਵਰਤਣੇ ਚਾਹੀਦੇ, ਇਹਨਾਂ ਨੂੰ ਵਰਤਣ ਤੋਂ ਬਿਨਾਂ ਵੀ ਸਰਦ ਹੈਗਾ। ਅਤੇ ਦੂਸਰਾ ਉਹਨਾਂ ਨੇ ਕਿਹਾ ਵੀ ਜਿਹੜੀ ਉਹਨਾਂ ਦੀ ਫਿਲੋਸਫੀ ਸੀ ਜਸਟਿਸ ਕ੍ਰਿਸ਼ਨ ਆਇਰ ਦੀ, ਉਹ ਮਨੁੱਖਤਾਵਾਦੀ ਫਿਲੋਸਫੀ ਸੀ ਅਤੇ ਉਹਨਾਂ ਦੇ ਕੇਂਦਰ ਦੇ ਵਿੱਚ ਮਨੁੱਖ ਹੁੰਦੇ ਸੀ। ਉਹਨਾਂ ਨੇ ਆਹ ਦੋ ਲਾਈਨਾਂ ਨਾਲ ਆਪਣੀ ਗੱਲ ਪੂਰੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜਸਟਿਸ ਕ੍ਰਿਸ਼ਨ ਆਇਰ ਨੇ ਆਪਣੇ ਤੌਰ 'ਤੇ ਵੀ ਜਿਹੜੀ ਗੱਲ ਕਹੀ ਸੀਗੀ ਉਹ ਇਹ ਕਹੀ ਸੀ ਵੀ ਜਿਹੜੀਆਂ ਅਦਾਲਤਾਂ ਨੇ
ਜਿਵੇਂ MLA MP ਦੀ ਇੱਕ ਆਪਣਾ ਹਲਕਾ ਹੁੰਦਾ, ਇੱਕ ਕੰਸਟੀਚੁਐਂਸੀ ਹੁੰਦੀ ਹੈ, ਅਦਾਲਤਾਂ ਦੀ ਵੀ ਆਪਣੀ ਇੱਕ ਕੰਸਟੀਚੁਐਂਸੀ ਹੈ, ਉਹ ਕੰਸਟੀਚੁਐਂਸੀ ਹੈ ਦੇਸ਼ ਦੇ ਲੋਕ, ਗਰੀਬ ਲੋਕ ਜਿਹੜੇ ਹੈ ਉਹਨਾਂ ਨੂੰ ਇੱਕ ਇਨਸਾਫ ਮਿਲੇ। ਦੂਜਾ, ਜਿਵੇਂ ਉਹਨਾਂ ਲੋਕਾਂ ਦਾ ਇੱਕ ਮੈਨੀਫੈਸਟੋ ਹੁੰਦਾ ਰਾਜਨੀਤਿਕ ਬੰਦਿਆਂ ਦਾ, ਸਾਡੀ ਜੁਡੀਸ਼ਰੀ ਦਾ ਵੀ ਇੱਕ ਮੈਨੀਫੈਸਟੋ ਹੈ, ਉਸ ਮੈਨੀਫੈਸਟੋ ਦਾ ਨਾਂ ਹੈ ਭਾਰਤੀ ਸੰਵਿਧਾਨ। ਸੋ ਇਸ ਮੈਨੀਫੈਸਟੋ ਨਾਲ ਆਪਣੀ ਕੰਸਟੀਚੁਐਂਸੀ ਕੋਲ ਅਸੀਂ ਜਾਂਦੇ ਹਾਂ, ਲੋਕਾਂ ਕੋਲ ਜਾਂਦੇ ਹਾਂ, ਜਾਣੀ ਲੋਕਾਂ ਦੀ ਸੇਵਾ 'ਚ ਹਾਜ਼ਰ ਹੁੰਦੇ ਹਾਂ। ਅਤੇ ਜੇ ਕੋਈ ਗੱਲ ਕਿਸੇ ਇੱਕ ਵਿਅਕਤੀ ਨੂੰ ਨੁਕਸਾਨ ਪਹੁੰਚਾਉਂਦੀ ਹੈ ਪਰ ਲੋਕਾਂ ਨੂੰ ਫਾਇਦਾ ਕਰਦੀ ਹੈ, ਅਸੀਂ ਉਸ ਲੋਕਾਂ ਦੇ ਫਾਇਦੇ ਵਾਲੇ ਪਾਸੇ ਖੜਾਂਗੇ। ਸੋ ਇਹ ਉਹਨਾਂ ਦੀ ਗੱਲਬਾਤ ਸੀਗੀ। ਦੋਸਤੋ, ਤੁਹਾਨੂੰ ਇਹ ਵੀ ਦੱਸ ਦਈਏ ਕਿ ਜਸਟਿਸ ਕ੍ਰਿਸ਼ਨ ਆਇਰ ਪਹਿਲਾਂ ਕੇਰਲਾ ਦੇ ਵਿੱਚ 52 ਤੋਂ 57 ਤੱਕ MLA ਰਹੇ, 57 'ਚ ਫਿਰ ਇੰਡੀਪੈਂਡੈਂਟ MLA ਬਣ ਗਏ, ਅਤੇ ਉੱਥੇ ਦੀ ਕਾਮਰੇਡ EMS ਨਮੂਦਰੀਪਾਦ ਦੀ ਸਰਕਾਰ ਦੇ ਵਿੱਚ ਉਹਨਾਂ ਕੋਲ ਗ੍ਰਹਿ ਮੰਤਰਾਲਿਆ, ਕਾਨੂੰਨ ਵਿਭਾਗ, ਜੇਲ੍ਹਾਂ ਅਤੇ ਇਰੀਗੇਸ਼ਨ, ਪਾਵਰ, ਸੋਸ਼ਲ ਵੈਲਫੇਅਰ, ਇਹ ਮਹਿਕਮਿਆਂ ਦੇ ਉਹ ਮੰਤਰੀ ਵੀ ਰਹੇ ਸਨ। ਅਤੇ ਕੇਰਲਾ ਦੀ ਜਿਹੜੀ ਤਸਵੀਰ ਅਸੀਂ ਦੇਖਦੇ ਹਾਂ ਉਹ ਉਸ ਖੱਬੇ ਪੱਖੀ ਪਾਰਟੀ ਜਿਹਦੇ ਵਿੱਚ ਕ੍ਰਿਸ਼ਨ ਆਇਰ ਵੀ ਇੱਕ ਮੰਤਰੀ ਸੀਗੇ, ਉਹਨਾਂ ਦੇ ਦੀਆਂ ਜਿਹੜੀਆਂ ਲੰਬੀ ਸੋਚ ਦੀਆਂ ਗੱਲਾਂ ਨੇ ਉਹਨਾਂ ਦਾ ਕੁਛ ਨਾ ਕੁਛ ਉਹਦੇ 'ਚ ਵੱਡਾ ਯੋਗਦਾਨ ਹੈਗਾ। ਅਤੇ ਉਸ ਟਾਈਮ ਉਸ ਸਰਕਾਰ ਨੂੰ ਡੇਗਣ ਲਈ ਉਹ ਵੀ ਹੋਈਆਂ, ਹਾਲਾਂਕਿ ਕੋਸ਼ਿਸ਼ਾਂ ਵੀ ਬਹੁਤ ਹੋਈਆਂ, ਅਤੇ ਕ੍ਰਿਸ਼ਨ ਆਇਰ ਸਾਹਿਬ ਇੰਡੀਪੈਂਡੈਂਟ ਸੀਗੇ ਅਤੇ ਇਹਨੂੰ ਸਰਕਾਰ ਨੂੰ ਸਪੋਰਟ ਕਰਦੇ ਸੀ। ਉਹ ਇੱਕ ਵੀ ਬੰਦਾ ਕਾਂਗਰਸ ਤੋੜ ਨਹੀਂ ਸੀ ਸਕੀ ਉਦੋਂ, ਜਦਕਿ ਅੱਜ ਕੱਲ੍ਹ ਥੋਕ ਦੇ ਭਾਅ ਵਿਕਦੇ ਹੈ। ਸੋ ਅਸੀਂ ਜਿੱਥੇ ਕ੍ਰਿਸ਼ਨ ਆਇਰ ਸਾਹਿਬ ਨੂੰ ਯਾਦ ਕਰਦੇ ਹਾਂ, ਅੱਜ ਦੇ ਜਿਹੜੇ ਮੁੱਖ ਜੱਜ ਹੈ ਸ਼੍ਰੀ DY ਚੰਦਰਾਚੂੜ, ਉਹਨਾਂ ਵੱਲੋਂ ਅਜਿਹੀ ਮੰਦੀ ਭਾਵਨਾ ਨਾਲ ਟਿੱਪਣੀਆਂ ਕੀਤੀਆਂ ਹੋਈਆਂ ਦੀ ਨਿੰਦਿਆ ਵੀ ਕਰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।